एक नहीं बहुत सारिया समस्या ने इस हल्के दे विच अज पिंड पिंड दे विच लोकां दे विच इक हाहाकार मची है कि किन्ने लोकां दे खिलाफ झूठे परचे कराए गए ने, किन्ने लोकां नाल नजायज कीती गई है। कैंडीडेट का पढ़िया लिखा होना बहुत जरूरी है। साढ़े हल्के के बदकिस्मती नाल अज तक मेरा ख्याल है कोई भी BA पढ़िया कैंडीडेट नहीं मिलिया है। हुण कोई कृपाना की लड़ाई वाला समा नहीं रह गया, हुण मिसाइलां की लड़ाई वाला समा है। पिछलियां दोनों सरकारां आईयां ने, बादल दल दी और कांग्रेस दी, कोई भी इंडस्ट्री इत्थे लैणी चाहुंदा तां उहदे कोलों 25% हिस्सा मंगदे आ। जिस देश जिस स्टेट विच इंडस्ट्री नहीं है उत्थे कदे बेरोजगारी खत्म नहीं हो सकदी। सत श्री अकाल जी, तुसीं इस वेले देख रहे हो पंजाबी नैशनल TV, मैं हाँ तुहाडा अपना चरणजीत जोगी। और सियासत पूरी तरह दे नाल गरमाई हुई है पंजाब दे विच, सारियां सियासी धिरां ये मिशन 2022 दे लई दौड़ रही ने, सारिया सड़कों के उपर हट्टिया भट्ठिया लोगों के घर तीकर अपनी पहुँच कर रही ने। और असी पहुँच की है जी हलका टांडा दे विच, हलका टांडा उड़मुड़ दे विच श्रोमणी अकाली दल संयुक्त भारतीय जनता पार्टी ते कैप्टन अमरिंदर सिंह दी पंजाब लोक कांग्रेस पार्टी वालों सांझे उम्मीदवार मनजीत सिंह दसूआ अज साढ़े नाल ने। आओ आपां उहनां दे नाल गलबात करते हैं। सब तो पहला तो साढ़े प्रोग्राम दे विच तुहाडा निघा स्वागत। थैंक यू जी। दसूआ साहब, बहुत तुसी लंबा समा तो इस हल्के दे विच विचर रहे हो, बहुत मेहनत की है समाज सेवा के खेत्र भी, फिर श्रोमणी अकाली दल दे विच भी, आम आदमी पार्टी दे विच भी, मुड़ के फिर अकाली दल, फिर तुसी इस वेले हुण फाइनली टिकट मिल गई है, हुण की लगता है कि लोग हुंगारा देणगे? सब तो पहले तो मैं अपनी पार्टी श्रोमणी अकाली दल संयुक्त की सीनियर लीडरशिप सरदार सुखदेव सिंह जी ढींसा प्रधान पार्टी दे, सरदार परमिंदर सिंह जी ढींसा साहब ते उन्हां दा समुचा लीडरशिप नाल ही साडे देश दे प्रधानमंत्री श्री नरेंद्र मोदी जी, JP नड्डा जी BJP दे प्रधान ते शरद अमित शाह जी जो कि गृह मंत्री ने इंडिया दे, ते उन्हां दा ते पंजाब लोक कांग्रेस पार्टी की सारी लीडरशिप का मैं तह दिलों धन्यवाद करदा कि उन्होंने मेरे ते विश्वास प्रगट करके ते मेरे वर्गे एक नवाने जे सिख नूं टांडा हल्के तों उम्मीदवार बनाया, ते मैं उन्हां दियां आसां ते पूरा उतरांगा और चोण जित के उन्हां दी झोली च सीट पावांगा। ते मैं एक्चुअल च दे विच ते अमेरिका दा रहण वाला सी जी, अमेरिकन सिटीजनशिप सी मेरे कोल, ते मैं 30-35 साल अमेरिका च रहा जी। उस तो बाद मैं इत्थे अपना बिजनेस किया, रिजोर्ट किया, ते मैं आस्ते आस्ते मेरा इंडिया नाल जड़ा सी वो प्यार अपनी मां धरती नाल वधदा गया। ते मैं टांडा हलका रहण वाला मैं दसूए च इस वक्त, लेकिन मेरा पिंड जड़ा उड़मो टांडा च पैंदा सी, ते मेरी मेरा प्रेम प्यार भी उड़मो टांडे दे लोकां नाल सारा सी, इस करके मैं इहनू तरजीह दित्ती ते इत्थे अपना कारोबार कीता, ते इत्थे दे घट्टो घट 100-150 मैं रुजगार दिता लोकां नू जी। ते मैं एक टीचा लैके समाज सेवा दे तौर ते काम शुरू कीता सी, लेकिन प्रॉब्लम यह आ गई कि जदों मैं समाज सेवा करदा जा रहा सी ते मैनू आम आदमी पार्टी वालों एक ऑफर आई सी कि तुसी इलैक्शन लड़ो, तुहाडे वर्गे पढ़े लिखे ते NRI प्लस समाज सेवी लोगों की लोड़ हैगी। सो मैं उन्हां दियां गल्लां च आ गया बहकावे च आ के, ते उन्होंने मेरे ते शर्त रखती कि तुसी अमेरिकन पासपोर्ट सिलेंडर कर दिओ तां इलैक्शन लड़ सकदे हो। अच्छा। मैं उन्होंने कहन ते उन्होंने विश्वास दवाण ते पासपोर्ट सिलेंडर करता, लेकिन बाद विच एट दी एंड जदों सीटां अनाउंस करनियां सी ते उन्होंने मेरे नाल वड्डा धोखा किया, विश्वासघात किया, ते मेरी बजाय किसी होर नूं उन्होंने टिकट देती। चलो मैं चुप करके घर बह गया। फिर बाद च मैनू अकाली दल वालों दोबारा अप्रोच की गई, तो मजीठिया साहब आए तो उन्होंने मैनू दोबारा 10-15 दिनों के श्रोमणी अकाली दल च वापस शामिल कर लिया। मैं फिर 17 तो बाद लगातार श्रोमणी अकाली दल दे विच काम करता रहा,
लेकिन जो मैं देखा बेअदबियां हुई, गुरु ग्रंथ साहब जी की बेअदबी हुई, श्री अकाल तख्त साहब की मर्यादा भंग की गई, तो होर बहुत सारा होया, जिदा बरगाड़ी च बे निहत्थे लोगों पर गोलियां चला के उन्होंने मरवाया गया, तो मैं रोस वजू घर बह गया अपने घर बैठने तो बाद मैं समाज सेवा का काम नहीं छड़िया, वह मैं करता रहा, सियासी सरगर्मियां टोटली बंद कर दित्तियां जी। उस दे नाल ही सरदार सुखदेव सिंह जी ढींसा जो पार्टी छड़ के अलग होए, उन्होंने अपनी पार्टी अलग बनाई, तो उन्होंने मेरा बड़ा प्यार सी, अमेरिका आते जाते सी, मेरे को रेंदे भी सी, उन्हें फिर मेरे को अप्रोच की कि दसूहा साहब तुसी साडे नाल लगो तो आप एक रल के वधिया सिस्टम तय करिए, क्योंकि बहुत नुकसान हो गया पंथ का जी ते पंजाब का। तो मैं पहले तो ना नौकर की काफ़ी, फिर मेरे तो उन्होंने थोड़ा प्रैशर बिल्ड किया, क्योंकि जिते प्यार हो उत्थे ही प्रैशर बिल्ड किया जा सकता जी। सो वे मैं उन्होंने कहने उन्होंने पार्टी द्वारा ज्वाइन करके तो एक्टिव हो गया जी, तो समाज सेवा करता रहा। पर मेरा इलैक्शन लड़न का कोई इरादा नहीं सी, मैं एस जी पी सी की चोन लड़नी चाहता सी, मैं उन्होंने वायदा भी लिया कि मैं जो एस जी पी सी की चोन लड़ाओगे तो मैं लड़ा, वो कहते ठीक है, क्योंकि उदों लगता सी कि एस जी पी सी चोणां पहले हो जाणियां ने, लेकिन वो इन्हां सरकारां ने पंजाब सरकार ने उस वक्त जिहड़ा एस जी पी सी दी चोणां वास्ते कमिश्नर लाया सी, इलैक्शन कमिश्नर, उन्हूं इन्हां ने ऑफिस तक ही नहीं दिता 5 साल, तो वह कोई काम नहीं कर सके, तो उहदे नाल नाल विधानसभा दीआं चोणां आ गईआं, तो फिर वह मैनूं उन्हां ने मजबूर किया हुण भई नहीं तुसीं इत्थों हुण एम एल ए दी जिहड़ी है ਉਹ ਤੁਹਾਨੂੰ ਅਸੀਂ ਸੀਟ ਦੇਣੀ ਤੇ ਤੁਸੀਂ ਇਲੈਕਸ਼ਨ ਲੜੋ ਜੀ। ਐਮ ਐਲ ਏ ਦੀ ਹੁਣ ਤੁਹਾਨੂੰ ਟਿਕਟ ਮਿਲ ਗਈ ਤੇ ਹੁਣ ਤੁਸੀਂ ਇਲੈਕਸ਼ਨ ਲੜਨ ਦੇ ਲਈ ਲੋਕਾਂ ਦੇ ਵਿੱਚ ਵਿਚਰ ਰਹੇ ਹੋ। ਹਾਂਜੀ, ਦੇਖੋ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਇੱਕ ਨਵੀਂ ਪਾਰਟੀ ਹੈ। ਹਾਂਜੀ, ਇਹਦਾ ਹੱਲੇ ਜੇਕਰ ਕਹੀਏ ਪੂਰੇ ਪੰਜਾਬ ਵਿੱਚ ਇੱਕ ਵਧੀਆ ਸੰਗਠਨ ਜਿਹੜਾ ਆ, ਢਾਂਚਾ ਜਿਹੜਾ ਆ, ਉਹ ਹੱਲੇ ਤਿਆਰ ਨਹੀਂ ਹੋ ਸਕਿਆ। ਕੀ ਬਿਨਾਂ ਕਿਸੇ ਸੰਗਠਨ ਦੇ, ਬਿਨਾਂ ਕਿਸੇ ਢਾਂਚੇ ਦੇ ਪਿੰਡਾਂ ਦੇ ਵਿੱਚੋਂ ਵੋਟਰਾਂ ਨੂੰ ਆਪਣੇ ਪੋਲਿੰਗ ਬੂਥਾਂ ਤੀਕਰ ਲੈ ਕੇ ਆਉਂਗੇ, ਤੁਸੀਂ ਕਿਸ ਤਰ੍ਹਾਂ ਲੈ ਕੇ ਆਉਂਗੇ? ਦੇਖੋ, ਪਹਿਲੀ ਗੱਲ ਆ ਕਿ ਸੰਗਠਨ ਤਾਂ ਹੋ ਗਿਆ ਤਿਆਰ, ਸਾਡੇ ਜ਼ਿਲ੍ਹੇ ਦੇ ਵੀ ਸਾਰੀ ਆਪਣੇ ਟੀਮਾਂ ਬਣ ਚੁੱਕੀਆਂ ਨੇ, ਜ਼ਿਲ੍ਹਾ ਪ੍ਰਧਾਨ ਹੋ ਚੁੱਕੇ ਨੇ, ਜਨਰਲ ਸੈਕਟਰੀ, ਸੈਕਟਰੀ ਜੋ, ਬਲਾਕ ਸਰਕਲ ਪ੍ਰਧਾਨ, ਸਾਰਾ ਕੁਝ ਸੈੱਟ ਹੋ ਗਿਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਐਵੇਂ ਇੱਕ ਪ੍ਰਚਾਰ ਕੀਤਾ ਜਾ ਰਿਹਾ ਅਤੇ ਜਿਹਨਾਂ ਦਾ ਕੋਈ ਸੰਗਠਨ ਨਹੀਂ ਬਣਿਆ, ਈਵਨ ਕਿ ਪੂਰੇ ਪੰਜਾਬ 'ਚ ਹੀ ਬਣ ਗਿਆ, ਹੋ ਸਕਦਾ ਕੋਈ ਇੱਕ ਅੱਧਾ ਜ਼ਿਲ੍ਹਾ ਰਹਿ ਗਿਆ ਹੋਵੇ। ਜਿਹੜੀ ਗੱਲ ਚੋਣਾਂ 'ਚ ਲੋਕਾਂ ਤੱਕ ਜਾਂਦੀ ਹੈ, ਲੋਕ ਜਿਹੜੇ ਨੇ ਇਸ ਹਲਕੇ ਦੇ ਮੈਨੂੰ ਐਜ਼ ਏ ਸਮਾਜ ਸੇਵੀ ਜਾਣਦੇ ਨੇ, ਨਾ ਕਿ ਐਜ਼ ਏ ਪੋਲੀਟੀਸ਼ੀਅਨ। ਅਤੇ ਲੋਕਾਂ ਨਾਲ ਜਦੋਂ ਮੈਂ ਵਿਚਰਿਆ ਜਾ ਕੇ ਕਈ ਸਗਾ ਮੈਨੂੰ ਫੇਸ ਕਰਨਾ ਪਿਆ, ਪਰ ਲੋਕਾਂ ਨੇ ਆਪਣੇ ਆਪ ਮੁਹਾਰੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਦਸੂਹਾ ਸਾਹਿਬ ਤੁਸੀਂ ਕਿਸੇ ਪਾਰਟੀ 'ਚ ਹੋਵੋ, ਅਸੀਂ ਤੁਹਾਨੂੰ ਵੋਟ ਪਾਵਾਂਗੇ, ਤੁਹਾਡੇ ਨਾਲ ਚੱਲਾਂਗੇ, ਤੁਸੀਂ ਬੇਫਿਕਰ ਹੋ ਕੇ ਨਿਧੜਕ ਹੋ ਕੇ ਇਲੈਕਸ਼ਨ ਲੜੋ। ਅਤੇ ਜਦੋਂ ਮੈਂ ਲੋਕਾਂ ਦੇ ਵਿਊ ਲਏ ਤਾਂ ਫਿਰ ਮੈਂ ਸੀਟ ਵਾਸਤੇ ਹਾਂ ਕੀਤੀ ਜੀ। ਅਤੇ ਉਸ ਤੋਂ ਬਾਅਦ ਮੈਨੂੰ ਇੰਨਾ ਹੰਗਾਰਾ ਮਿਲਿਆ ਕਿ ਤੁਸੀਂ ਯਕੀਨ ਨਹੀਂ ਕਰਨਾ ਕਿ ਰੋਜ਼ਾਨਾ ਹੀ ਕਈ ਮੈਂਬਰ ਪੰਚਾਇਤ, ਸਰਪੰਚ, ਖਾਸ ਕਰਕੇ ਜਿੱਦਣ ਦਾ ਜਾਬਤਾ ਲੱਗ ਗਿਆ ਜੀ, ਉਦਣ ਦਾ ਤਾਂ ਮੇਰੇ ਕੋਲ ਟਾਈਮ ਹੀ ਨਹੀਂ ਮਿਲ ਰਿਹਾ ਲੋਕਾਂ ਨੂੰ ਜੁਆਇਨ ਕਰਾਉਣ ਵਾਸਤੇ ਜੀ। ਅਤੇ ਉਹਦੇ ਨਾਲ ਜਦੋਂ ਬੰਦੇ ਨੂੰ ਇੰਨਾ ਹੰਗਾਰਾ ਮਿਲਦਾ, ਕੈਂਡੀਡੇਟ ਨੂੰ ਇੰਨਾ ਹੰਗਾਰਾ ਮਿਲਦਾ, ਅਤੇ ਉਹਦਾ ਆਪਣੇ ਆਪ ਹੀ ਉਤਸ਼ਾਹ ਹੋਰ ਵੱਧ ਜਾਂਦਾ, ਦੂਣਾ ਹੋ ਜਾਂਦਾ, ਅਤੇ ਉਹਦੇ ਨਾਲ ਉਹ ਮਿਹਨਤ ਹੋਰ ਕਰਨ ਲੱਗ ਪੈਂਦਾ ਜੀ। ਸੋ ਮੈਨੂੰ ਲੋੜ ਨਹੀਂ ਹੈਗੀ, ਮੇਰਾ ਚਿਹਰਾ ਮੋੜਾ ਜਿਹੜਾ ਲੋਕਾਂ ਦੇ ਵਿੱਚੋਂ ਜਾਣਿਆ ਪਛਾਣਿਆ ਐਜ਼ ਏ ਸਮਾਜ ਸੇਵੀ, ਅਤੇ ਉਹਦਾ ਮੈਨੂੰ ਬੜਾ ਵੱਡਾ ਇੱਕ ਬੈਨੀਫਿਟ ਮਿਲ ਰਿਹਾ। ਪਰ ਮੈਂ ਸਮਾਜ ਸੇਵਾ ਪੋਲੀਟਿਕਸ ਵਾਸਤੇ ਨਹੀਂ ਕੀਤੀ ਸੀ, ਪਰ ਚਲੋ ਮੇਰੇ ਸਾਥੀਆਂ ਨੇ ਮੈਨੂੰ ਮਜਬੂਰ ਕੀਤਾ ਕਿ ਨਹੀਂ ਤੁਸੀਂ ਕਿੰਨਾ ਕੁ ਪੈਸਾ ਕੋਲੋਂ ਖਰਚ ਲਓਗੇ, ਜੇ ਤੁਸੀਂ ਇਲੈਕਸ਼ਨ ਲੜ ਕੇ ਜਿੱਤ ਜਾਓ ਤਾਂ ਸਰਕਾਰ ਦੇ ਭਾਈਵਾਲ ਬਣੋ ਸਰਕਾਰ ਵਿੱਚ, ਅਤੇ ਕੁਛ ਪੈਸਾ ਕੋਲੋਂ ਲਿਆਓ, ਕੁਛ ਸਰਕਾਰ ਕੋਲੋਂ ਲਵਾਓ, ਅਤੇ ਤਾਂ ਕਿ ਸਾਡੇ ਟਾਂਡੇ ਹਲਕੇ ਦਾ ਕੋਈ ਸੁਧਾਰ ਹੋ ਸਕੇ ਜੀ, ਸੁਧਾਰ ਹੋ ਸਕੇ। ਤੁਸੀਂ ਹੁਣ ਟਾਂਡੇ ਹਲਕੇ ਦੇ ਵਿੱਚ ਘੁੰਮ ਰਹੇ ਹੋ, ਲਗਭਗ 220 ਪਿੰਡ ਨੇ ਹਲਕਾ ਟਾਂਡਾ ਦੇ, ਅਤੇ ਜੇਕਰ ਅਸੀਂ ਇਹਨਾਂ ਪਿੰਡਾਂ ਦੀ ਗੱਲ ਕਰੀਏ, ਤੁਹਾਨੂੰ ਇਹਨਾਂ ਇਸ ਹਲਕੇ ਦੇ ਵਿੱਚ ਘੁੰਮਦਿਆਂ ਹੋਇਆਂ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਕੀ ਲੱਗਿਆ ਕਿ ਸਭ ਤੋਂ ਵੱਡੀ ਸਮੱਸਿਆ ਜਿਹੜੀ ਹੈ ਉਹ ਸਾਡੀਆਂ ਅੱਖਾਂ ਦੇ ਸਾਹਮਣੇ ਮਨਜੀਤ ਸਿੰਘ ਦਸੂਹਾ ਜੀ ਆ ਰਹੀ ਹੈ? ਸਭ ਤੋਂ ਵੱਡੀ ਸਮੱਸਿਆ ਇੱਕ ਨਹੀਂ, ਬਹੁਤ ਸਾਰੀਆਂ ਸਮੱਸਿਆ ਨੇ ਇਸ ਹਲਕੇ ਦੇ ਵਿੱਚ। ਐਕਚੁਅਲ ਦੇ ਵਿੱਚ ਹੋਇਆ ਕੀ ਹੈ ਕਿ ਪਿਛਲੇ 15 ਸਾਲਾਂ ਤੋਂ ਇੱਥੇ ਕਾਂਗਰਸ ਦਾ ਐਮ ਐਲ ਏ ਆਉਂਦਾ ਰਿਹਾ,
पहले दो टर्मां दे विच ओह आपोजिशन च रहा ते लोकां नूं इह बहाना पा छड्डदा सी मैं ते आपोजिशन च हां मैं कुछ करा नहीं सकदा जी ते तीजी वारी लोकां ने उहनूं फिर जिता दिता भारी बहुमत दे नाल लेकिन जदों हुण ओह पावर च आया है ते जो नुकसान दा उन्हें टांडे हल्के का किया शायद पिछले समय च किसी कैंडीडेट ना किया हो अज पिंड पिंड दे विच लोकां दे विच इक हाहाकार मची है कि किन्ने लोकां दे खिलाफ झूठे परचे कराए गए ने किन्ने लोकां नाल नजायज़ की गई है इतों तक कि जेड़े इहदे कट्टर समर्थक सी जिन्हां ने इहदे कंडी एरिए दे विच पैर लवाए सी ਉਹ ਸਾਥੀਆਂ ਨੂੰ ਵੀ ਨਹੀਂ ਬਖਸ਼ਿਆ ਗਿਆ ਜਿਹੜੇ ਇਹਨਾਂ ਦੇ ਰਾਈਟ ਹੈਂਡ ਸੀ ਅਤੇ ਜਿਹੜਾ ਇਸ ਤਰ੍ਹਾਂ ਦਾ MLA ਹੋਏਗਾ ਉਹਦੇ ਕੋਲੋਂ ਤੁਸੀਂ ਕੀ ਆਸ ਰੱਖ ਸਕਦੇ ਹੋ ਕਿ ਉਹਦੇ ਰਾਜ ਵਿੱਚ ਉਹਦੀ ਲੀਡਰਸ਼ਿਪ ਵਿੱਚ ਟਾਂਡਾ ਹਲਕਾ ਜਿਹੜਾ ਉਹ ਤਰੱਕੀ ਕਰ ਜਾਏਗਾ ਦੇਖੋ ਦੋ ਕਾਰਨ ਹੁੰਦੇ ਨੇ ਨਾ ਤਰੱਕੀ ਕਰਨ ਦੇ ਇੱਕ ਤਾਂ ਕੈਂਡੀਡੇਟ ਦੀ ਨੀਅਤ ਹੋਵੇ ਕੰਮ ਕਰਾਉਣ ਦੀ ਤਾਂ ਹੁੰਦਾ ਇੱਕ ਕੈਂਡੀਡੇਟ ਦਾ ਪੜ੍ਹਿਆ ਲਿਖਿਆ ਹੋਣਾ ਬਹੁਤ ਜ਼ਰੂਰੀ ਹੈ ਸਾਡੇ ਹਲਕੇ ਦੇ ਬਦਕਿਸਮਤੀ ਨਾਲ ਅੱਜ ਤੱਕ ਮੇਰਾ ਖਿਆਲ ਹੈ ਕੋਈ ਵੀ BA ਪੜ੍ਹਿਆ ਕੈਂਡੀਡੇਟ ਨਹੀਂ ਮਿਲਿਆ ਹੈਗਾ ਨੰਬਰ 2 ਚਲੋ BA ਨਾ ਸੀ ਘੱਟੋ ਘੱਟ ਮੈਟ੍ਰਿਕ ਤਾਂ ਹੋਵੇ ਇਹ ਮੈਟ੍ਰਿਕ ਵੀ ਨਹੀਂ ਹੈਗੇ ਪਤਾ ਨਹੀਂ 7.5 ਕੇ ਪੌਣੇ 8 ਜਮਾਤਾਂ ਪਾਸ ਨੇ ਅਤੇ ਹੁਣ ਤੁਸੀਂ ਦੱਸੋ ਕਿ ਉਹ ਪੰਜਾਬ ਵਿੱਚ ਜਦੋਂ ਜਾਣਗੇ ਸੈਕਟਰੀਏਟ ਵਿੱਚ ਜਾਂ ਮੁੱਖ ਮੰਤਰੀ ਕੋਲ ਚੀਫ ਸੈਕਟਰੀ ਕੋਲ ਤੇ ਉਹ ਪੰਜਾਬ ਦੇ ਚੀਫ ਸੈਕਟਰੀ ਜੋ ਕਿ IAS ਅਫਸਰ ਹੁੰਦੇ ਨੇ ਜਿਹੜੇ ਇੰਗਲਿਸ਼ ਤੋਂ ਬਗੈਰ ਗੱਲ ਨਹੀਂ ਕਰਦੇ ਉਹਨਾਂ ਸਾਹਮਣੇ ਉਹ ਕਿਵੇਂ ਆਪਣੇ ਹਲਕੇ ਦਾ ਪੱਖ ਰੱਖਣਗੇ ਜੀ ਔਰ ਤੁਸੀਂ ਕਹਿ ਰਹੇ ਹੋ ਕਿ 7.5 ਜਾਂ 7.5 ਜਮਾਤਾਂ ਪੜ੍ਹੇ ਸਾਡੇ ਹਲਕੇ ਨੂੰ MLA ਮਿਲ ਜਾਂਦੇ ਨੇ ਫਿਰ ਉਹ ਮੰਤਰੀ ਵੀ ਬਣ ਜਾਂਦੇ ਨੇ ਔਰ ਤੁਸੀਂ ਜੇਕਰ ਤੁਹਾਨੂੰ ਮੌਕਾ ਮਿਲਦਾ ਲੋਕਾਂ ਦੇ ਵਿੱਚ ਤੁਸੀਂ ਵਿਚਰ ਰਹੇ ਹੋ ਫਿਰ ਤੁਹਾਡਾ ਸਭ ਤੋਂ ਵੱਡੀ ਪ੍ਰਾਇਰਟੀ ਕਿਸ ਚੀਜ਼ ਨੂੰ ਹੋਏਗੀ ਕਿ ਹਲਕੇ ਟਾਂਡੇ ਦੇ ਵਿੱਚ ਮੇਰੇ 'ਚ ਆਹ ਚੀਜ਼ ਹੈ ਨਹੀਂ ਮੈਂ ਆਹ ਲੈ ਕੇ ਆਉਣੀ ਹੈ ਦੇਖੋ ਚੀਜ਼ਾਂ ਦੀ ਤਾਂ ਬਹੁਤ ਲੋੜ ਹੈ ਪਰ ਜੇ ਪ੍ਰਾਇਓਰਟੀ 'ਚ ਦੇਖੋ ਤਾਂ ਸਭ ਤੋਂ ਵੱਡੀ ਹੈਲਥ ਦੀ ਸਮੱਸਿਆ ਹੈ ਇੱਥੇ ਸਾਡੇ ਹਲਕੇ 'ਚ ਐਡਾ ਵੱਡਾ ਹਲਕਾ 224 ਪਿੰਡ ਨੇ ਅਤੇ 2 ਸ਼ਹਿਰ ਨੇ ਅਤੇ 1 ਸਿਵਲ ਹੋਸਪਿਟਲ ਹੈ ਜਿਹੜਾ ਸਿਰਫ ਅਤੇ ਸਿਰਫ MLA-ਆਂ ਦੇ ਕਹਿਣ 'ਤੇ 324 ਲਵਾ ਦਿਓ 326 ਲਾ ਦਿਓ 307 ਲਾ ਦਿਓ 452 ਮਤਲਬ ਇਹੋ ਜਿਹੇ ਕੰਮਾਂ ਤੋਂ ਸਿਵਾਏ ਉਸ ਹੋਸਪਿਟਲ 'ਚ ਕੁਛ ਨਹੀਂ ਹੈ ਸਿਰਫ MLR ਕੱਟਣ ਵਾਸਤੇ ਬਸ MLR ਕੱਟਣ ਵਾਸਤੇ ਆ ਦੇਖੋ ਕੋਈ ਬੰਦਾ ਕੋਈ ਮਰੀਜ਼ ਚਲੇ ਜਾਂਦਾ ਸਿਵਲ ਹੋਸਪਿਟਲ 'ਚ ਗਰੀਬ ਹੀ ਜਾਂਦੇ ਆ ਅਮੀਰ ਲੋਕ ਤਾਂ ਪ੍ਰਾਈਵੇਟ ਹੋਸਪਿਟਲ ਜਾਂਦੇ ਨੇ ਜੀ ਅਤੇ ਸਿਵਲ ਹੋਸਪਿਟਲ ਬਣੇ ਵੀ ਗਰੀਬਾਂ ਵਾਸਤੇ ਹੀ ਹੈ ਉਹ ਜਦੋਂ ਉੱਥੇ ਜਾਂਦੇ ਨੇ ਤਾਂ ਅੱਜ ਦਾ ਜਿਹੜਾ ਨਵਾਂ ਟੈਕਨੀਕਲ ਯੁੱਗ ਹੈਗਾ ਉਹਦੇ ਵਿੱਚ ਹਰ ਡਾਕਟਰ ਕਹੇਗਾ ਵੀ ਫਲਾਣਾ ਟੈਸਟ ਕਰਾ ਕੇ ਲਿਆਓ ਪਹਿਲੇ ਉਹ ਫਿਰ ਦਵਾਈਆਂ ਦਿੰਦਾ ਇਸ 75 ਸਾਲ ਹੋ ਗਏ ਨੇ ਮੇਰਾ ਖਿਆਲ ਉਸ ਤੋਂ ਪਹਿਲੇ ਦਾ ਅੰਗਰੇਜ਼ਾਂ ਦੇ ਵੇਲੇ ਦਾ ਇਹ ਹੋਸਪਿਟਲ ਹੈ ਅਤੇ ਚਲੋ ਉਦੋਂ ਤਾਂ ਇਹ ਟੈਕਨੀਕ ਨਹੀਂ ਹੁੰਦੀਆਂ ਸੀ ਪਰ ਹੁਣ ਇੰਨੀ ਐਡਵਾਂਸ ਟੈਕਨੋਲੋਜੀ ਹੋ ਗਈ ਹੈ ਕਿ ਇਸ ਹੋਸਪਿਟਲ 'ਚ ਜਦੋਂ ਕੋਈ ਜਾਂਦਾ ਤਾਂ ਡਾਕਟਰ ਉਹਨੂੰ ਪਰਚੀ ਲਿਖ ਕੇ ਦਿੰਦੇ ਆ ਜੀ ਬਾਹਰੋਂ ਤੁਸੀਂ ਸਕੈਨਿੰਗ ਕਰਾ ਕੇ ਲਿਆਓ ਬਾਹਰੋਂ MRI ਕਰਾ ਕੇ ਲਿਆਓ ਹੁਣ ਤੁਸੀਂ ਦੱਸੋ ਜਿਹੜਾ ਗਰੀਬ ਬੰਦਾ 400-500 ਰੁਪਈਆ ਦਿਹਾੜੀ ਲੈਂਦਾ ਹੈ ਉਹਨੇ ਬੱਚੇ ਵੀ ਪਾਲਣੇ ਨੇ ਪੜ੍ਹਾਉਣੇ ਵੀ ਇਹ ਘਰ ਦਾ ਖਰਚਾ ਵੀ ਤੋੜਨਾ ਹੈ ਜੀ ਅਤੇ ਜਿਹੜੀ ਸਿਵਲ ਹੋਸਪਿਟਲ 'ਚ MLR ਹੋਣੀ ਉਹ 200 ਰੁਪਏ ਦੀ ਹੋਣੀ ਹੈ ਜਿਹੜੀ ਪ੍ਰਾਈਵੇਟ ਹੋਣੀ ਉਹ 3000 ਦੀ ਹੋਣੀ ਹੈ ਜੇ MRI ਕਰਾਉਣੀ ਪੈ ਗਈ ਤਾਂ 6000 ਦੀ ਹੋਣੀ ਬਾਹਰੋਂ ਹੁਣ ਉਹ ਗਰੀਬ ਬੰਦਾ ਕਿੱਥੋਂ ਇਲਾਜ ਕਰਾਏਗਾ ਬਿਲਕੁਲ ਜੀ ਗਰੀਬ ਬੰਦਾ ਕਿੱਥੋਂ ਇਲਾਜ ਕਰਵਾਏਗਾ ਬੜੀਆਂ ਹੋਰ ਵੀ ਸਿਹਤ ਸਹੂਲਤਾਂ ਦੇ ਨਾਲ ਨਾਲ ਬੁਨਿਆਦੀ ਸਹੂਲਤਾਂ ਦੀ ਜਿਹੜੀ ਆ ਉਹ ਕਮੀ ਇਸ ਹਲਕੇ ਨੂੰ ਰੜਕ ਰਹੀ ਹੈ ਔਰ ਇਸੇ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਬਾਤਾਂ ਮਨਜੀਤ ਸਿੰਘ ਦਸੂਹਾ ਦੇ ਨਾਲ ਸਾਡੀਆਂ ਚੱਲਦੀਆਂ ਰਹਿਣਗੀਆਂ ਦੇਖਦੇ ਰਹੋ ਪੰਜਾਬੀ ਨੈਸ਼ਨਲ TV ਮਿਲਦੇ ਇਸ ਬ੍ਰੇਕ ਤੋਂ ਬਾਅਦ ਇਸ ਬ੍ਰੇਕ ਤੋਂ ਬਾਅਦ ਇੱਕ ਵਾਰ ਮੁੜ ਤੁਹਾਡਾ ਸਵਾਗਤ ਜੀ ਹਲਕਾ ਟਾਂਡਾ ਤੋਂ ਸਾਡੇ ਨਾਲ ਮਨਜੀਤ ਸਿੰਘ ਦਸੂਹਾ ਜੀ ਨੇ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਭਾਰਤੀ ਜਨਤਾ ਪਾਰਟੀ ਅਤੇ ਪੰਜਾਬ ਲੋਕ ਕਾਂਗਰਸ ਦੇ ਸਾਂਝੇ ਉਮੀਦਵਾਰ ਨੇ ਸਾਡੇ ਨਾਲ ਨੇ ਔਰ ਜੇਕਰ ਦਸੂਹਾ ਸਾਹਿਬ ਗੱਲ ਕੀਤੀ ਜਾਵੇ ਕਿ ਕੈਪਟਨ ਅਮਰਿੰਦਰ ਸਿੰਘ ਜਿਹਨਾਂ ਦੀ ਪੰਜਾਬ ਲੋਕ ਕਾਂਗਰਸ ਪਾਰਟੀ ਆ ਉਹਨਾਂ ਨੂੰ ਕਾਂਗਰਸ ਪਾਰਟੀ ਵਾਲਿਆਂ ਨੇ ਕੱਢ ਦਿੱਤਾ ਤੁਸੀਂ ਆਪਣੇ ਨਾਲ ਜੋੜ ਲਿਆ ਹੁਣ ਇਹਨਾਂ ਦੋਨਾਂ ਦੇ ਵਿੱਚੋਂ ਸਿਆਣਾ ਕਿਹਨੂੰ ਸਮਝੀਏ ਦੇਖੋ ਅਸੀਂ ਨਹੀਂ ਜੋੜਿਆ
हाई कमांड के फैसले होंगे ने जी तो उन्होंने बीजेपी के नाल श्री नरेंद्र मोदी जी देश के दे जो प्रधानमंत्री ने ते अमित शाह जी गृहमंत्री उन्होंने नाल उन्होंने कोई आपसी चंगा तालमेल से पहले तो ही तो वो उन्होंने पंजाब की बेहतरी लई एक चंगा स्टैप लिया है कि क्यों ना असी उस पार्टी नाल जुड़िए जिहड़ी केंद्र दे विच राज कर लईए और जिहदा अगू आने वाले समय दे विच भी 27 दियां जां 24 दियां जिहड़ियां इलैक्शनां आणियां ने उहदे विच फिर सेंटर दे विच बीजेपी की सरकार बननी है क्योंकि कांग्रेस अज लीडरलैस हो चुकी पार्टी है। कांग्रेस कोई नैशनल लैवल का लीडर नहीं है तो लोग आप मुहारे तुसीं देखिया कि पंजाब दे किन्ने लीडर बीजेपी ज्वाइन कर गए है। उहदा कारण इहो ही है कि हर बंदा जिहड़ा ज्वाइन कर रहा जां अलायंस कर रहा वो पंजाब की तरक्की लई अज पंजाब 75 सालां च असीं हमेशा केंद्र दे नाल टकरा रखिया पंजाब ने साडियां पार्टियां ने जिहदे करके पंजाब का बहुत सारा नुकसान होया जी। हुण कोई कृपाना की लड़ाई वाला समा नहीं रह गया हुण मिसाइलां की लड़ाई वाला समा है ते सानू कुछ ना कुछ अज दे हालातां मुताबक अपने आप नूं पंजाब दी बेहतरी लई चेंज करना पैना है। साडे विच रिफलैक्सीबिलिटी लियानी पैनी है ता कि असी पंजाब दे जिहड़े अधूरे काम ने जिवें पंजाब च सब तों वड्डी समस्या बेरोजगारी दी है जी और अज पंजाब दे विच कोई इंडस्ट्री नहीं है ते जद तक पंजाब विच इंडस्ट्री नहीं आएगी मैं दुनिया का हर कोना हर देश घूमया मैं देखा जिस देश जिस स्टेट में इंडस्ट्री नहीं है उत्थे कदे बेरोजगारी खत्म नहीं हो सकती जी। हुण इंडस्ट्री ना आने का कारण की है साढ़े पंजाब हरियाणा साढ़े तो बाद अलग होया वो अज कितनी तरक्की कर गया जी। बांग्लादेश जिहड़ा असी खुद अपने हत्थी बनाया वो अज मैं उत्थे जा के आया उत्थे जा के देखो साढ़े नालों कितने वधिया जी। तो जिहड़ी पंजाब है पंजाब ने टकरा करके पंजाब का नुकसान कराते रहे हैं। इंडस्ट्री जे पंजाब च कोई लिया सकता है तो केंद्र दे नाल रल के ही आएगी वड्डी इंडस्ट्री जी। एक सैकेंड हुण इंडस्ट्री ना आने का कारण की पंजाब विच कि साडियां जिहड़ियां पिछलियां दोनों सरकारां आईयां ने बादल दल दी और कांग्रेस दी कोई भी इंडस्ट्री इत्थे लियानी चाहुंदा तो उहदे कोलों 25% हिस्सा मंगदे आ लोग पैसे देने तैयार होंदे आ मैं 1,50,00,000 रुपया दे देना मैनूं इंडस्ट्री ला लैंदे हो। पहले पहले काफी NRI भी आए थे इत्थे इन्वेस्टमेंट करन लई उह सारे भज गए कि जदों इहो जिहियां प्रॉब्लमां फेस करनियां पईआं हुण जिहड़ा बंदा 100 करोड़ 200 करोड़ लाएगा उह इहनां नूं 25 पैसे इहनां दा 25% हिस्सा रखेगा मुफ्त च उह किहड़ा इत्थे चला सकेगा इस करके इत्थों लोकी इंडस्ट्री लाउण तों किनारा कर रहे जी। ते तुसीं भारतीय जनता पार्टी दे नाल हुण अलायंस हो गया हाँ जी। भारतीय जनता पार्टी दे प्रति तुहाडा प्यार है पर बहुत सारे पंजाबियों का गुस्सा भी है हरख भी है नाराजगी भी है कि ये साथ ये जोड़ ये गठजोड़ कि बेड़ी पार ला दो। देखो जिहड़ा पहले सी वड्डा गुस्सा पंजाबियों नूं कि जिहड़ा किसानां दा मुद्दा सी मैं आप खुद एक किसान हाँ जी उह किसानां दा मुद्दा मोदी ने हल कर दिता केंद्र सरकार ने बीजेपी की सरकार ने 700-750 किसानां दे चले जाण तों बाद देखो कोई भी आपां प्राप्त करना हुंदा ना कुछ भी ते उहदे लई शहीदियां ते देणियां पैंदियां ने असीं शहीदियां दित्तियां इह मन्नदे आं कि उत्थे सेंटर गौरमेंट गलत सी ते असीं उन्ने चिर उहनां नाल कोई गल्लबात भी साडी हाईकमांड ने नहीं कीती जिन्ने चिर मसला नहीं हल होया। नंबर एक सब तो पहले सरदार सुखदेव सिंह जी ढींसा ने जो एक बिल पास होए सी काले कानून दे ते सब तो पहले उन्होंने लैटर लिखा सी मोदी साहब नूं भी ये गलत काम है ये ना करो पंजाब तो बहुत वड्डा नुकसान होएगा असी किसानां दे नाल खड़े रहे हैं। मैं खुद इतू मेरे हल्के दे लोकां नूं पुछ सकदे हो कि मैं किसानां वास्ते माइक तौर पर किन्नी मदद कीती है ट्रालियां तेल ट्रैक्टर भरा के मेरे को जाते रहे लंगर मैं भेजता रहा पानी के ट्रक भेजता रहा मतलब घट्टो घट मैं 10-15 लाख रुपया इस विच अपने को लाया इस काम विच लोग गवाह ने इस गल दे जी। दूजी गल लोगों के गुस्से की देखो कुछ लोग तो होंगे जिन्हों कभी सैटिस्फाई नहीं करा सकते जे मोदी साहब 5 जनवरी वाली रैली कर जाते
क्योंकि कांग्रेस सरकार नू पता लग गया सी कि अज मोदी साहब ने इत्थे कोई ऐलान करने है ते इन्हां दे जिहड़े ना इन्हां दी बोलती बंद हो जानी सी, सारा कुछ इन्हां दा धरिया धरा रह जाना सी और सरकार लोकां ने हस के जिहड़े गुस्से सी उन्हां ने भी हस के गल लगना सी पर ਉਹ ਇਹਨਾਂ ਨੇ ਉਹਦਾ ਰਸਤਾ ਰੋਕ ਕੇ ਪਲੈਨਿੰਗ ਕੀਤੀ ਕਿ ਪੁੱਲ ਦੇ ਥੱਲੇ ਲੋਕੀ ਬਿਠਾਏ ਹੋਏ ਸੀ ਜਿਨ੍ਹਾਂ ਨੂੰ ਕਿਸਾਨਾਂ ਦੇ ਝੰਡੇ ਫੜਾ ਕੇ ਤੇ ਸੜਕ ਤੇ ਲਿਆਂਦਾ ਔਰ ਕਿਸਾਨਾਂ ਨੇ ਉਹਦਾ ਵਿਰੋਧ ਕੀਤਾ ਵੀ ਅਸੀਂ ਇਹੋ ਜਿਹਾ ਕੋਈ ਕੰਮ ਨਹੀਂ ਕੀਤਾ ਔਰ ਤੁਸੀਂ ਸਾਰਿਆਂ ਨੇ ਦੇਖਿਆ ਹੋਵੇਗਾ ਕਿ ਉੱਥੇ ਕੋਈ ਕਿਸੇ ਵੀ ਕਿਸਾਨ ਯੂਨੀਅਨ ਦਾ ਲੀਡਰ ਵੀ ਨਹੀਂ ਸੀ ਹੈਗਾ ਉੱਥੇ ਭਾਰਤੀ ਜਨਤਾ ਪਾਰਟੀ ਦੇ ਝੰਡੇ ਵੀ ਲਹਿਰਾਏ ਜਾ ਰਹੇ ਸੀਗੇ ਔਰ ਉਹ ਭਾਰਤੀ ਜਨਤਾ ਪਾਰਟੀ ਦੇ ਖੁਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜੈਕਾਰੇ ਵੀ ਲੱਗ ਰਹੇ ਸੀਗੇ ਜਿੰਦਾਬਾਦ ਹੋ ਰਹੀ ਸੀ ਉਹ ਕਿਸਾਨ ਸੀ ਜਾਂ ਭਾਰਤੀ ਜਨਤਾ ਪਾਰਟੀ ਦੇ ਬੰਦੇ ਸੀ ਦੇਖੋ ਉਹ ਜਿਹੜੇ ਜੰਗਾਰੇ ਲਾਏ ਗਏ ਮੈਂ ਦੱਸਦਾ ਤੁਹਾਨੂੰ ਜਿਹੜੇ ਸੋਨੀ ਮੰਤਰੀ ਹੈਗੇ ਆ ਮੈਂ ਵੀ ਵੀਡੀਓ ਦੇਖੀ ਹੈ ਪੰਜਾਬ ਸਰਕਾਰ ਦੇ ਉਹਦੀ ਗੱਡੀ ਰੋਕੀ ਗਈ ਉੱਥੇ ਠੀਕ ਹੈ ਉਹਦੀ ਗੱਡੀ ਰੋਕੀ ਉਹ ਗੱਡੀ 'ਚ ਉਤਰ ਕੇ ਉਹਨੇ ਮੋਦੀ ਜਿੰਦਾਬਾਦ ਦੇ ਨਾਰੇ ਲਾਏ अपनी गड्डी इसे ही चलदिया वापस करनी पई क्योंकि जदों चन्नी दा इकट्ठ नहीं हुंदा इधर माझे दे विच आउंदे ने उदों भी अपने रिश्तेदारां नूं मिलके वापस चले जांदे ने क्योंकि उत्थे इकट्ठ नहीं हो सकिया ते जेकर मुख्यमंत्री जा सकदे ने ते प्रधानमंत्री दे मूहरे जेकर 70,000 बंदे दा इकट्ठ दी गल होई सी बंदा 700 रह गया ते क्यों जाणगे बिल्कुल गलत गल है मैं उत्थे सी मेरे कोल VIP पास सी मैं स्टेज ते सी मैनूं पता कि राह दे विच सैकड़े बसां भरियां जिहड़ियां जिन्हां दे अगे BJP दे बैनर लगे सी ਉਹ मैं खुद वेखियां ने पुलिस ने रोकिया रस्ते च घंटा घंटा दो दो घंटे रोक छड्या उन्होंने जान बुझ के ये सारा सरकार की प्लैनिंग नाल होया सी जिहड़ा तुसी उत्थे BJP दे नारे लगे की गल कर रहे हो उत्थे जदों BJP वाले दीआं बसां रोकियां होईआं सी उत्थे टकराव भी हो चलिया सी शायद तुहानूं भी फिर पता होना चाहिए वह उतर आए थले उन्होंने फिर जिंदाबाद के नारे लाने शुरू करते तो किसानों ने अगू उत्थे जिहड़े डुप्लीकेट किसान सी उन्होंने उहदी ਵਿਰੋਧਤਾ ਕਰਨੀ ਸ਼ੁਰੂ ਕਰਤੀ ਤੇ ਲੜਾਈ ਹੋ ਗਈ। ਚਲੋ ਇਸ ਗੱਲ ਤੇ ਆਪਣੀ ਬਹਿਸ ਬਹੁਤ ਲੰਬੀ ਵੀ ਹੋ ਸਕਦੀ ਹੈ ਪਰ ਆਪਾਂ ਵਾਪਸ ਸੋਨੇ ਤੁਹਾਡੇ ਤੇ ਤੁਹਾਡੇ ਇਸ ਹਲਕੇ ਦੇ ਉੱਪਰ ਜੇਕਰ ਹੁਣ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੇ ਵਰਕਰ ਜਿਹੜੇ ਨੇ ਆਗੂ ਜਿਹੜੇ ਨੇ ਜੋ ਹਲਕਾ ਟਾਂਡਾ ਦੇ ਵਿੱਚ ਨੇ ਉਹ ਤੁਹਾਡੇ ਨਾਲ ਖੁੱਲ ਕੇ ਚੱਲ ਰਹੇ ਨੇ ਜਾਂ ਅੰਦਰੀ ਬੈਠੇ ਹੋਏ ਨੇ? ਦੇਖੋ ਕੱਲ ਸੀਟ ਅਨਾਉਂਸ ਹੋਈ ਹੈ ਤੇ ਕੱਲ ਦੇ ਮੈਨੂੰ ਸਭ ਤੋਂ ਵੱਧ ਜੇ ਫੋਨ ਆਏ ਆ ਤੇ BJP ਦੇ ਜਿਹੜੇ ਵਰਕਰ ਜਾਂ ਲੀਡਰ ਨੇ ਇੱਥੇ ਉਹਨਾਂ ਦੇ ਆਏ ਆ ਜੀ। ਸਵੇਰੇ ਮੇਰੇ ਦਫ਼ਤਰ ਪਹੁੰਚ ਕੇ ਮੇਰਾ ਉਹਨਾਂ ਨੇ ਸਵਾਗਤ ਵੀ ਕੀਤਾ ਔਰ ਇੱਕ ਦੋ ਦਿਨ ਦੇ ਵਿੱਚ ਅਸੀਂ ਇੱਕ ਵੱਡਾ ਪ੍ਰੋਗਰਾਮ ਕਰ ਰਹੇ ਹਾਂ ਬਾਰਿਸ਼ ਕਰਕੇ ਥੋੜ੍ਹਾ ਪੋਸਟਪੋਨ ਕੀਤਾ ਜੀ ਤੇ ਅੱਜ ਉਮੀਦ ਹੈ ਕਿ ਇਲੈਕਸ਼ਨ ਕਮਿਸ਼ਨਰ ਸਾਹਿਬ ਕੁਛ ਰਿਲੀਫ ਵੀ ਦੇਣਗੇ ਤੇ ਜੇ ਹੋ ਗਿਆ ਸਾਰਾ ਕੁਛ ਤੇ ਇੱਕ ਦੋ ਦਿਨ ਦੇ ਵਿੱਚ ਅਸੀਂ ਬੜੀ ਵੱਡੀ ਇੱਕ ਰੈਲੀ ਦੇ ਰੂਪ ਦੇ ਵਿੱਚ ਅਸੀਂ ਜਾਵਾਂਗੇ ਇੱਥੇ ਮੰਦਰ ਨੇ ਸਾਡੇ ਸਤਿਕਾਰਯੋਗ ਬਹੁਤ ਦੋ ਤਿੰਨ ਉੱਥੇ ਮੱਥਾ ਟੇਕਣ ਵੀ ਜਾਣਾ ਅਸੀਂ ਬੜੇ ਵੱਡੇ ਇਕੱਠ ਨਾਲ ਜਾਵਾਂਗੇ ਜੇ ਅਲਾਊਡ ਹੋ ਗਿਆ ਤੇ ਜਿਹੜੀ ਲੋਕ ਪੰਜਾਬ ਦੇ BJP ਦੇ ਲੋਕ ਨੇ ਨਾ ਇਕੱਲੇ BJP ਦੇ ਨਹੀਂ ਲੋਕ ਅੱਜ ਜਿਹੜੇ ਕਾਂਗਰਸੀ ਵੀ ਨੇ ਨਾ ਉਹ ਵੀ ਮਹਿਸੂਸ ਕਰ ਰਹੇ ਆ ਕਿ ਉੱਥੋਂ ਮੋਦੀ ਸਾਹਿਬ ਨੂੰ ਵਾਪਸ ਕਰਕੇ ਪੰਜਾਬ ਸਰਕਾਰ ਨੇ ਪੰਜਾਬ ਦੇ ਲੋਕਾਂ ਨਾਲ ਧਰੋਹ ਕਮਾਇਆ ਜਿਹੜੇ ਪੰਜਾਬ ਦੇ ਲੋਕਾਂ ਨੂੰ ਸਹੂਲਤਾਂ ਮਿਲਣੀਆਂ ਸੀ ਪੈਕੇਜ ਮਿਲਣੇ ਸੀ ਕਿਸਾਨਾਂ ਦਾ ਕਰਜ਼ੇ ਦੀ ਮਾਫ਼ ਦੀ ਗੱਲ ਹੋਣੀ ਸੀ ਜਿਹੜੇ ਬੰਦੀ ਸਿੰਘ ਸੀ ਜਿਹੜੇ 40-40 ਸਾਲ ਤੋਂ ਬਿਨਾਂ ਮੁਕੱਦਮਾ ਚਲਾਇਆ ਜੇਲ੍ਹਾਂ 'ਚ ਬੈਠੇ ਸੀ ਉਹ ਰਿਹਾਅ ਹੋਣੇ ਸੀ ਉਹ ਪਤਾ ਸੀ ਵੀ ਸਾਰਾ ਕ੍ਰੈਡਿਟ ਢੀਂਡਸਾ ਸਾਹਿਬ ਨੇ ਮੋਦੀ ਨੇ ਅਤੇ ਕੈਪਟਨ ਨੇ ਲੈ ਜਾਣਾ ਅਤੇ ਇਹ ਸਾਰਾ ਪਲੈਨ ਕਰਕੇ ਉਹਨੂੰ ਰੋਕਿਆ ਗਿਆ ਪਰ ਅੱਜ ਵੀ BJP ਦੇ ਅਤੇ ਸਾਡੀ ਪਾਰਟੀ ਦੇ ਸਾਰੇ ਲੋਕਾਂ ਦੇ ਮਨ 'ਚ ਇਸ ਗੱਲ ਦੀ ਖਾਹਿਸ਼ ਹੈ ਕਿ 75 ਸਾਲਾਂ ਬਾਅਦ ਜਾਂ 70-72 ਸਾਲ ਕਹਿ ਲਓ ਕਿ ਇਤਿਹਾਸ ਬਣ ਜਾ ਰਿਹਾ ਹੈ ਕਿ ਪੰਜਾਬ ਵਿੱਚ BJP ਦੀ ਅਤੇ ਸ਼੍ਰੋਮਣੀ ਅਕਾਲੀ ਦਲ ਸੰਯੋਗਤ ਅਤੇ ਆਪਣਾ PLC ਦੀ ਸਾਂਝੀ ਸਰਕਾਰ ਬਣੇਗੀ ਇਹ ਪਹਿਲੀ ਵਾਰੀ ਹੋਏਗਾ ਔਰ ਅਵਸ਼ ਬਣੇਗੀ ਤੁਸੀਂ ਆਪ ਦੇਖੋਗੇ ਜਿੱਦਾਂ ਦਾ ਰਿਜ਼ਲਟ ਨਿਕਲਣਗੇ ਨਾ ਉਸ ਦਿਨ ਸਾਰਿਆਂ ਦੇ ਰੌਂਗਟੇ ਖੜ੍ਹੇ ਹੋ ਜਾਣਗੇ ਵੀ ਇਹ ਕੀ ਹੋ ਗਿਆ ਜੀ ਅਸੀਂ ਉਸ ਦਿਨ ਨੂੰ ਵੀ ਉਡੀਕਾਂਗੇ ਔਰ ਉੱਥੇ ਵੀ ਆਪਾਂ ਬਾਅਦ ਵਿੱਚ ਵੀ ਗੱਲਬਾਤ ਕਰਾਂਗੇ ਪਰ ਜੇਕਰ ਹੁਣ ਅਸੀਂ ਗੱਲ ਕਰੀਏ ਕਿ ਤੁਹਾਡਾ ਇਹ ਅਲਾਇੰਸ 'ਚ ਹੋ ਗਿਆ ਸਾਰਾ ਕੁਛ ਹੋ ਗਿਆ ਔਰ ਨਾਲ ਦੀ ਨਾਲ ਹਰ ਇੱਕ ਪਾਰਟੀ ਨੇ ਆਪਣਾ ਇੱਕ ਮੁੱਖ ਮੰਤਰੀ ਦਾ ਚਿਹਰਾ ਰੱਖਿਆ ਹੁੰਦਾ ਹਾਂਜੀ
ਤੁਹਾਡੀ ਜੇਕਰ ਸਰਕਾਰ ਆ ਜਾਂਦੀ ਹੈ ਤੇ ਮੁੱਖ ਮੰਤਰੀ ਦਾ ਚਿਹਰਾ ਫਿਰ ਉੱਥੇ ਨਾ ਕਿਤੇ ਕਹਿਣ ਕਿ ਮੈਂ ਸਿਹਰਾ ਬੰਨਣਾ ਮੈਂ ਸਿਹਰਾ ਬੰਨਣਾ, ਉੱਥੇ ਜਾ ਕੇ ਕਿਹਦੇ ਸਿਰ ਸਿਹਰਾ ਬੰਨਣਾ? ਦੇਖੋ, ਤਿੰਨ ਪਾਰਟੀਆਂ ਦਾ ਅਲਾਇੰਸ ਹੈ। ਹੁਣ ਅਸੀਂ ਜਦੋਂ ਤਿੰਨ ਪਾਰਟੀਆਂ ਦਾ ਅਲਾਇੰਸ ਹੈ, ਜੇ ਨਵਾਂ ਨਵਾਂ ਅਲਾਇੰਸ ਹੋਇਆ, ਹੁਣ ਜਿਹੜੇ ਸੀਨੀਅਰ ਲੀਡਰਸ਼ਿਪ ਹੈ, ਜਦੋਂ ਸਾਰਾ ਪ੍ਰੋਸੈਸ ਸ਼ੁਰੂ ਹੋ ਜਾਏਗਾ ਕੰਪਲੀਟ ਹੋਣ ਤੋਂ ਬਾਅਦ, ਉਹ ਫਿਰ ਬਹਿਣਗੇ, ਫਿਰ ਉਹ ਵਿਚਾਰ ਵਟਾਂਦਰਾ ਕਰਨਗੇ ਵੀ ਆਪਾਂ ਹੁਣ ਸੀਐਮ ਦਾ ਚਿਹਰਾ ਕਿਹਨੂੰ ਬਣਾਉਣਾ ਹੈ, ਜਾਂ ਇਲੈਕਸ਼ਨ ਤੋਂ ਜਿੱਤਣ ਤੋਂ ਬਾਅਦ MLA ਉਹਦਾ ਡਿਸੀਜਨ ਕਰਨਗੇ, ਇਹ ਉਹਨਾਂ ਨੇ ਵੇਖਣਾ। ਪਰ ਇਹ ਕੋਈ ਵੱਡੀ ਪ੍ਰੋਬਲਮ ਨਹੀਂ ਹੈ ਕਿ ਸੀਐਮ ਦੇ ਚਿਹਰੇ ਵਾਸਤੇ, ਕਿਉਂਕਿ ਅਸੀਂ ਸੀਐਮ ਦਾ ਚਿਹਰਾ ਉਹ ਲਿਆਉਣਾ ਚਾਹੁੰਦੇ ਹਾਂ ਜਿਹੜਾ ਪੰਜਾਬ ਲਈ ਕੰਮ ਕਰੇ, ਜਿਹਦੇ 'ਚ ਪੰਜਾਬ ਦੇ ਲਈ ਕੰਮ ਕਰਨ ਵਾਸਤੇ ਕਸ਼ਮਤਾ ਹੋਵੇ, ਜਿਹੜਾ ਪੰਜਾਬ ਦੇ ਸਮੱਸਿਆ ਨੂੰ ਜਾਣਦਾ ਹੋਵੇ, ਜਿਹਨੂੰ ਪਤਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਅਸੀਂ ਕਿਵੇਂ ਸੁਖੀ ਦੇਖਣਾ ਚਾਹੁੰਦੇ ਹਾਂ, ਕਿਵੇਂ ਐਜੂਕੇਟਡ ਦੇਖਣਾ ਚਾਹੁੰਦੇ ਹਾਂ, ਉਹਨਾਂ ਦੀਆਂ ਹੈਲਥ ਸਹੂਲਤਾਂ ਅਤੇ ਅਨਇੰਪਲਾਈਮੈਂਟ ਜਿਹੜੀ ਹੈ ਉਹ ਕਿਵੇਂ ਘਟਾਉਣੀ ਹੈ, ਇਹੋ ਜਿਹੇ ਮੁੱਖ ਮੰਤਰੀ ਨੂੰ ਅਸੀਂ ਰਲ ਕੇ ਲਿਆਵਾਂ ਜੀ। ਅਤੇ ਜੇਕਰ ਹੁਣ ਗੱਲ ਕਰੀਏ, ਤੁਹਾਡਾ ਜਿਹੜਾ ਸਲੋਗਨ ਮੈਂ ਇੱਕ ਪੇਪਰ ਦੇ ਉੱਪਰ ਪੜ੍ਹ ਰਿਹਾ ਸੀਗਾ ਕਿ ਖੁੱਲ੍ਹੇਗਾ ਉਮੀਦਾਂ ਦਾ ਬੂਹਾ, ਆ ਗਿਆ ਮਨਜੀਤ ਸਿੰਘ ਦਸੂਹਾ, ਕਿ ਤੁਹਾਡੀਆਂ ਉਮੀਦਾਂ ਦਾ ਬੂਹਾ ਖੁੱਲੂਗਾ ਇਸ ਵਾਰ? ਬਿਲਕੁਲ, ਮੇਰਾ ਬੂਹਾ ਤਾਂ ਹਮੇਸ਼ਾ ਹੀ ਖੁੱਲ੍ਹਿਆ ਰਿਹਾ। ਮੈਂ ਤਾਂ ਪਿਛਲੇ 10 ਸਾਲ ਤੋਂ ਬੂਹਾ ਖੋਲ੍ਹ ਕੇ ਰੱਖੇ ਆ, ਅਤੇ ਨਾਲ ਟੈਚੀ ਦਾ ਬੂਹਾ ਵੀ ਖੋਲ੍ਹਿਆ ਸੀ, ਅਤੇ ਜਿਹੜਾ ਵੀ ਆਉਂਦਾ ਰਿਹਾ ਕੋਈ ਮੇਰੇ ਕੋਲ ਮਦਦ ਵਾਸਤੇ, ਤਾਂ ਮੈਂ ਉਹਦੀ ਮਦਦ ਕਰਦਾ ਰਿਹਾ, ਅਤੇ ਜੇ ਮੈਂ ਬਣ ਜਾਂਦਾ ਫਿਰ ਤਾਂ ਕੀ ਕਹਿਣੇ ਕਿਆ ਨੇ, ਫਿਰ ਤਾਂ ਲੋਕਾਂ ਨੂੰ ਗੱਫੇ ਮਿਲਣੇ ਨੇ, ਕਿਉਂਕਿ ਮੈਂ ਸਰਕਾਰ ਨੂੰ ਲਿਆਉਣਾ ਲੈਣਾ, ਮੈਂ ਕੋਈ ਪੜ੍ਹ ਧਿਆਣੇ BA ਕੀਤੀ ਹੋਈ ਮੇਰੀ, ਮੈਨੂੰ ਪਤਾ ਮੈਂ ਕਿਵੇਂ ਇੱਥੋਂ ਦੇ ਪਲੈਨਿੰਗ ਕਰਕੇ ਅਤੇ ਜਾ ਕੇ CM ਕੋਲ ਜਾਂ ਚੀਫ ਸੈਕਟਰੀ ਕੋਲ, ਮੈਂ ਇੰਗਲਿਸ਼ ਦੀ ਮੈਨੂੰ ਕੋਈ ਪ੍ਰੋਬਲਮ ਨਹੀਂ, ਹਿੰਦੀ ਦੀ ਮੈਨੂੰ ਕੋਈ ਪ੍ਰੋਬਲਮ ਨਹੀਂ, ਪੰਜਾਬੀ ਤਾਂ ਹੈ ਹੀ ਹੈ ਵੇ। ਸੋ ਮੈਂ ਹਰ ਲੈਂਗੁਏਜ ਉਹਨਾਂ ਨਾਲ ਗੱਲ ਕਰ, ਜਿਵੇਂ ਦੀ ਲੈਂਗੁਏਜ ਕੋਈ ਬੋਲੇਗਾ ਉਹ ਜਿਹੀ ਲੈਂਗੁਏਜ ਦਾ ਜਵਾਬ ਦੇ ਕੇ ਮੈਂ ਆਪਣੇ ਹਲਕੇ ਵਾਸਤੇ ਜ਼ਰੂਰ ਲੈ ਕੇ ਆਵਾਂਗਾ, ਔਰ ਲੋਕਾਂ ਦੀਆਂ ਉਮੀਦਾਂ ਅਤੇ ਉਹਨਾਂ ਦੀ ਆਸ ਤੋਂ ਵੱਧ ਪੂਰਾ ਉਤਰਾਂਗਾ। ਪਿੰਡਾਂ ਦੇ ਵਿੱਚ ਹੁੰਗਾਰਾ ਕਿਹੋ ਜਿਹਾ ਮਿਲ ਰਿਹਾ? ਬਹੁਤ ਵਧੀਆ, ਬਹੁਤ ਵਧੀਆ ਪਿੰਡਾਂ 'ਚ ਹੁੰਗਾਰਾ। ਮੈਂ ਆਪਣੇ ਆਪ ਨੂੰ ਸਮਝਦਾ ਸੀ ਮੈਂ ਕੰਡੀ 'ਚ ਕਮਜ਼ੋਰ ਹਾਂ ਜੋ ਸਚਾਈ ਹੈ, ਪਰ ਮੈਂ ਪਿਛਲੇ  3-4 ਦਿਨ ਤੋਂ ਕੰਡੀ 'ਚ ਲਗਾਤਾਰ ਮੀਟਿੰਗਾਂ ਕੀਤੀਆਂ, ਔਰ ਜਿੰਨਾ ਹੁੰਗਾਰਾ ਕੰਡੀ ਏਰੀਏ 'ਚ ਮਿਲਿਆ ਸ਼ਾਇਦ ਕਿੱਧਰੋਂ ਮਿਲਿਆ ਹੋਵੇ ਜੀ। ਬਹੁਤ ਵਧੀਆ। ਇਸ ਟਾਈਮ 'ਤੇ ਮੈਂ ਆਪਣੇ ਮੂੰਹ ਕੁਛ ਨਹੀਂ ਕਹਿ ਸਕਦਾ, ਤੁਸੀਂ ਸਰਵੇ ਕਰ ਲਓ, ਕੋਈ ਫੇਰ ਸਰਵੇ ਕਰਾ ਲਏ ਤਾਂ ਮੈਂ ਨੰਬਰ 1 ਹੋਵਾਂਗਾ ਸਭ ਤੋਂ ਅੱਗੇ ਜੀ। ਬਹੁਤ ਸਾਰੀਆਂ ਸਾਡੇ ਵੱਲੋਂ ਸ਼ੁਭਕਾਮਨਾਵਾਂ ਨੇ ਤੁਹਾਡੇ ਵਾਸਤੇ, ਔਰ ਇਸੇ ਤਰ੍ਹਾਂ ਹੀ ਫਿਰ ਵੀ ਸਾਡੀਆਂ ਤੁਹਾਡੇ ਨਾਲ ਮੁਲਾਕਾਤਾਂ ਹੁੰਦੀਆਂ ਰਹਿਣਗੀਆਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਆਉਣ ਦੇ ਲਈ, ਔਰ ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਇਹ ਸਮਾਂ ਉਹਨਾਂ ਨੇ ਬਿਤਾਇਆ। ਇਸੇ ਤਰ੍ਹਾਂ ਹੀ ਤੁਹਾਡੇ ਨਾਲ ਮੁੜ ਮੁਲਾਕਾਤਾਂ ਕਰਵਾਉਂਦੇ ਰਹਾਂਗੇ, ਵੱਖੋ ਵੱਖਰੇ ਹਲਕਿਆਂ ਦੇ ਵਿੱਚ ਜਾਵਾਂਗੇ, ਹਲਕੇ ਦੇ ਉਮੀਦਵਾਰਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਂਦੇ ਰਹਾਂਗੇ। ਦਿਓ ਇਜਾਜ਼ਤ, ਬਹੁਤ ਬਹੁਤ ਸ਼ੁਕਰੀਆ, ਦੇਖਦੇ ਰਹੋ ਪੰਜਾਬੀ ਨੈਸ਼ਨਲ TV, ਉਮੀਦ ਤੁਹਾਡੀ, ਕੋਸ਼ਿਸ਼ ਸਾਡੀ।